हाँ जी वेलकम जी, आप सब दा पंजाबी मिशन चैनल दे उत्ते सब वीरां भैणां दा बजुर्गां दा बहुत बहुत स्वागत है जी। लैके हाजिर हाँ वीरो, अज दे नवीं खबरां गल करदे आ जी 23 तरीक दी, ते देखदे आ जी नवीं ताजियां अपडेट्स। ते वीडियो नूं पूरी जरूर सुणी एंड तक तां कि सारी इनफॉर्मेशन तुहानूं जिहड़ी अज दी पता लगे। ते शुरू करदे आ जी अज दीआं कुझ नवीं खबरां दे नाल। अज दी वीरो अपनी पहली अपडेट आ रही हैगी जी रैतू चित्ता दे नानसा नूं लै के। रैतू चित्ता दे नानसा दे उत्ते तुहानूं कल वी खबर दे के हटे हां आपां, ते इहदे विच सरकार जिहड़ी नवीं नवीं इनफॉर्मेशन जिहड़ी आ रही है, ते जिहड़े सरकार नवें रूल लै के आउण रही, उहदे विच इहदे बारे वी अपडेट जिहड़ी है कीती जाणी है। ते कल वीडियो विच तुहानूं आपां चंगी तरह समझाया वी की चेंजिंग इहदे विच जिहड़ा कर सकदे आ। अज इक होर सामने चीज़ आई है, जिहड़े स्कूलां दे मिनिस्टर आ जी इत्थे दे, उहनां वल्लों इक गल दसी गई है। इहदे विच जिहड़े मिनिस्टर आ जी स्कूल दे, उहनां ने इक नवां अपना आइडिया रख्या आ। उह कह रहे आ वी जिहड़े लोकां ने अपना डिप्लोमा नहीं लिया हैगा उन्होंने शायद तो चिता दानसा जी नहीं देनी चाहिए। तो ये वो सारे बच्चे भी आते जिहड़े कि नीट कैटेगरी के आते। नीट मतलब कि ना तो बच्चे जिहड़े उन्होंने अपनी पढ़ाई पूरी की आ, तो जे वो पढ़ाई नहीं की तो ना ही वो जिहड़े आ काम जिहड़ा कितने कर रहे आ, पर कई तो चिता दानसा जी लै रहे आ। ये दस्सिया जी जिहड़ा लोगों ने इलीगल तौर के उत्ते अपनी जिहड़ी ओबलीगातोरी स्कूल जो इटली जो 16 साल की उम्र जी बच्चे ओबलीगातोरी आ भी 16 साल तो पहला बच्चा जेकर स्कूल हटता आ तो वह जरा इलीगल तौर पर जोड़ा आ इलीगल काम मनिया जाता है। तो हूँ जोड़ा आज जो अपने स्कूल की 16 साल की जी एज लिमिट क्रॉस करन तो पहला हट जाता आ वो रैतू चित्ता दानसा का हकदार है नहीं गा लैन का। इस तो अलावा सेम गल जेकर कोई बच्चा जोड़ा आ जिन्हों की उम्र 18 साल तो लैके 29 साल के आँदी आ, ये जड़े आ जेकर कित काम नहीं लभ रहे जां फिर ये अपनी पढ़ाई अगे नहीं कर रहे तो यह भी रैतू चित्ता दानसा के हकदार नहीं गे। इटली दे विच 3,64,101 बच इस वक्त लोग ऐसे आ जिनकी उम्र 18 साल तो लैके 29 साल के विचकार आउंदी आ जिहड़ी कि रैतू चित्ता दानसा लै रहे आ सरकार दे कोलों। तो इन विचों तकरीबन 11,290 ऐसे आ जी जिन्हां को सिर्फ लाइसेंस एलीमेंट आ रहे आ, यानी कि सिर्फ 8वीं जिहड़ी आ नहीं कीती हैगी इन्हां ने, तो पैसे ले रहे सरकार के कोलों। बाकी 1,28,000 जिहड़ा आ वह सिर्फ 8वीं तक जिहड़े पढ़े हुए आ, तो बाकी जिहड़ा बचा 2,00,000 आ वह जिहड़ा आ नीट कैटेगरी विच आ वी उह ना तां कितें काम कर रहे आ ते ना ही कितें जिहड़े आ अपनी पढ़ाई कंप्लीट कर रहे आ। तो इन्हां दे जिहड़े माँ प्यो आ वह पैसे लेंदे रहे तां चुत्ते दे नाल साडे जिहड़े बच्चे छोटे आ, सो इस करके इहदे विच सरकार हुण जिहड़ी अपडेट करन जा रही आ वी इन्हां नूं जिहड़ा रैतू चित्ता दानसा आ 3,00,000 दी आपां गल कीती आ बंद कर दित्ता जाणा आ। सो ये आइडिया रखिया है जो स्कूलों के मिनिस्टर इन्होंने, तो ये उत्ते गलबात की जानी है। हूँ अगली वीरों अपनी अपडेट आ रही है यूक्रेन तो, यूक्रेन के एमरजेंसी जी लगी हुई है, तो इस वक्त ब्लैकआउट जोड़ा हो चुका यूक्रेन के काफ़ी हिस्सों के, जिद करके जिन्हें भी जो बेसिक जी चीज़ें हैं जी जिद्द बिजली आँदी है, टैलीफोन आता, मोबाइल आता, इंटरनेट आता है, रिसकाल मिन तो जी गर्म पानी आता है, तो होर कई चीज़ा वो जड़िया आ खराब हो चुकी हैं, तो चल नहीं रही है, उत्थे बहुत प्रॉब्लम जी लोगों को आ रही है। तो जी बर्फबारी है काफ़ी ज़्यादा उत्थे हुई है जिदे हुण लोगों वास्ते बहुत जी मुश्किल है वध गई है। अज यूक्रेन के उत्ते जो रशिया द्वारा फिर तो हमला किया गया, तो काफ़ी इलाके उत्ते जी अज बंब डिगे आ, तो जिहड़ा लियोपोली इलाका है जी इस दे विच अज जिहड़ा बिजली के कनैक्शन जिहड़े सारे कटे गए हैं क्योंकि मिसाइल का अटैक जिहड़ा होया है रशिया वल्लों। तो यूरोपियन यूनियन का एक बयान आया जी, वो कह रहे भी इस वक्त लखा ही लोग यूक्रेन के ऐसे आ जिहड़े कि इस वक्त ठंड के जी रहे आ, तो आने वाला समा जिहड़ा आ रिस्क यह है भी काफ़ी यूक्रेन के जो बंदे आ यूरोप वालों जोड़े आ मूव ऑन हो सकते हैं। तो उन्होंने भी कहा भी जेकर असी उधरों कोई बंदे आए यूक्रेन के कोलों जगह लखा के गिनती बंदे आ रहे अगले हफ्तों के, तो असी यूरोप में एंट्री देवे क्योंकि अज रशिया के वालों 70 मिसाइल जीडिया जी वो हमला किया गया है यूक्रेन पर। इस तो बाद चलते हैं जी आप अगली अपडेट द्वारा। पाविया के अज एक 16 साल का जो लड़का सगा जी स्टूडेंट सगा जैसे कि जिदे अज कुटमार की गई, तो ये मूँह के उत्ते मारिया गया कुटमार मुंडे से काफ़ी की गई, तो दसया जा रहा भी ये कोई जो बाकी मुंडे से जी एक 15 साल की उम्र से 17 साल की सी नहाणी से उन्होंने वालों ये को 50 यूरो मंगे गए, तो जेडे कन्ना लाने वाले हेडफोन होंगे मंगे गए जिदे करके आपस के लड़ाई हो गई, तो उन्होंने जोड़े आ काफ़ी कुटाया मुंडे को। तो जोड़ा मनदीप बोला होंगे मुंडे का यानी कि जिन्हों आप मूँह का हिस्सा जवाड़ा जिन्होंने कह दें आप सारा जो तोड़ दिता गया मुंडे का। इस तो बाद जी गल करिए एक होर अपडेट की, नापोली एक 34 साल का बंदा सगा जी जोड़ा कि
ਸਮੁੰਦਰ ਦੇ ਜਿਹੜਾ ਬੀਚ ਹੁੰਦਾ ਆ ਉਹਦੇ ਉੱਤੇ ਤੁਰਿਆ ਜਾ ਰਿਹਾ ਸੀਗਾ ਅਤੇ ਮੌਸਮ ਖਰਾਬ ਸੀਗਾ, ਟੈਂਪੋ ਵਾਲੇ ਤੂਫਾਨ ਵਗੈਰਾ ਚੱਲ ਰਿਹਾ ਸੀਗਾ ਅਤੇ ਆਪਣੀ ਛਤਰੀ ਜਿਹੜੀ ਲੈ ਕੇ ਜਾ ਰਿਹਾ ਸੀਗਾ ਜੀ। ਅਤੇ ਉਸ ਤੋਂ ਬਾਅਦ ਜਿਹੜੇ ਬੰਦੇ ਦੀ ਲਾਸ਼ ਜਿਹੜੀ ਸੀਗੀ ਉੱਥੇ ਡਿੱਗੀ ਮਿਲੀ ਅਤੇ ਜਿਹੜੇ ਜਿਸ ਵਕਤ ਹੋਰ ਲੋਕ ਲੰਘੇ ਆ ਅਤੇ ਉਹਨਾਂ ਨੇ ਫੋਨ ਮਾਰਿਆ ਪੁਲਿਸ ਨੂੰ, ਦੱਸਿਆ ਦਿਆ ਵੀ ਇੱਥੇ ਜਿਹੜਾ ਬੰਦਾ ਜਿਹੜਾ ਜੀ ਮਰਿਆ ਪਿਆ ਇੱਕ। ਅਤੇ ਦੱਸਿਆ ਜਾ ਰਿਹਾ ਜੀ ਦੋ ਕੰਮ ਇਸ ਤਰ੍ਹਾਂ ਹੋ ਸਕਦੇ ਆ, ਜਾਂ ਤਾਂ ਮੌਸਮ ਖਰਾਬ ਹੋਣ ਦੇ ਕਾਰਨ ਇਹਦੇ ਉੱਤੇ ਬੰਦੇ 'ਤੇ ਬਿਜਲੀ ਪੈ ਗਈ ਆ ਆਸਮਾਨੀ ਜਿਹਦੇ ਕਾਰਨ ਇਹਦੀ ਮੌਤ ਹੋ ਗਈ ਆ, ਜਾਂ ਫਿਰ ਜਿਸ ਜਗ੍ਹਾ 'ਤੇ ਇਹਦੀ ਲਾਸ਼ ਜਿਹੜੀ ਸੀਗੀ ਉਸ ਤੋਂ ਕੁਝ ਕੁ ਮੀਟਰ ਦੂਰ ਜਿਹੜੇ ਕਬੀਨ ਇਲੈਕਟ੍ਰਿਕਾ ਹੁੰਦਾ ਆ, ਜਿਹੜੇ ਕੈਬਿਨ ਹੁੰਦੇ ਆ ਇਲੈਕਟ੍ਰਿਕ ਜਿੱਥੇ ਜਨਰੇਟਰ ਵਗੈਰਾ ਲੱਗੇ ਹੁੰਦੇ ਆ ਬਿਜਲੀ ਦੇ ਕੈਬਿਨ ਜਿਹੜੇ ਹੁੰਦੇ ਆ, ਉਹਦੇ ਵਿੱਚ ਕੋਈ ਪ੍ਰੋਬਲਮ ਆਈ ਹੈ ਜਿਹਦੇ ਕਰਕੇ ਬਿਜਲੀ ਦਾ ਕਰੰਟ ਜਿਹੜਾ ਸੀਗਾ ਜੀ ਇਹਨੂੰ ਲੱਗਿਆ। ਪਰ ਇਹਦੀ ਜਿਹੜੀ ਮੌਤ ਹੈ ਉਹ ਹੋਈ ਕਰੰਟ ਲੱਗਣ ਦੇ ਕਾਰਨ ਹੈ, ਸੋ ਉਹਨਾਂ ਦੋਨਾਂ 'ਚ ਜਿਹੜਾ ਕੋਈ ਕਾਰਨ ਹੋ ਸਕਦਾ ਅਤੇ ਇਹਦੇ ਬਾਰੇ ਹਾਲੇ ਪਰ ਜਾਣਕਾਰੀ ਜਿਹੜੀ ਆ ਸਾਹਮਣੇ ਨਹੀਂ ਆਈ ਵੀ ਕਿੱਦਾਂ ਹੋਈ ਆ। ਇਸ ਤੋਂ ਇਲਾਵਾ ਜੀ ਗੱਲ ਕਰਦੇ ਹਾਂ ਆਪਾਂ ਅਗਲੀ ਅਪਡੇਟ ਦੀ, ਫਲੂਸੀ ਬਾਰੇ ਆਪਣੇ ਵੀਰ ਪੁੱਛ ਰਹੇ ਆ ਭਾਅ ਜੀ ਫਲੂਸੀ ਦੀ ਅਪਡੇਟ ਕਦੋਂ ਤੱਕ ਆਉਣੀ ਆ। ਸੋ ਇਮੀਗ੍ਰੇਸ਼ਨ ਦੇ ਆਪਣੇ ਵੀਰ ਗੁੱਡ ਨਿਊਜ਼ ਮੰਗਦੇ ਸੀ ਕੱਲ੍ਹ, ਕਈਆਂ ਨੇ ਕਮੈਂਟ ਕੀਤੇ ਭਾਅ ਜੀ ਗੁੱਡ ਨਿਊਜ਼ ਦੇਵੋ ਸਾਨੂੰ। ਸੋ ਵੀਰ ਗੁੱਡ ਨਿਊਜ਼ ਦੀ ਅਸੀਂ ਵੀ ਵੇਟ ਕਰਦੇ ਪਏ ਹਾਂ ਅਤੇ ਅਸੀਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਦਿਨਾਂ ਤੱਕ ਇਨਫੋਰਮੇਸ਼ਨ ਜਿਹੜੀ ਫਲੂਸੀ ਦੀ ਆ ਜਾਣੀ ਆ। ਇੱਕ ਮੀਟਿੰਗ ਹੋ ਚੁੱਕੀ ਹੈ ਸੋਮਵਾਰ ਅਤੇ ਇੱਕ ਜਿਹੜੀ ਮੀਟਿੰਗ ਹੁਣ ਹੋਰ ਹੋਵੇਗੀ ਅਤੇ ਸਰਕਾਰ ਜੋ ਵੀ ਇਨਫੋਰਮੇਸ਼ਨ ਹੋਣੀ ਆ ਉਹ ਤੁਹਾਨੂੰ ਜਿਹੜੀ ਸਾਹਮਣੇ ਪਤਾ ਲੱਗ ਜਾਣੀ ਆ। ਬਾਕੀ ਜਿਹੜੇ ਪੁਰਾਣੇ ਵੀਰ ਜਿਹੜੇ ਆਪਣੇ ਪੁੱਛਦੇ ਆ ਵੀ ਭਾਅ ਜੀ ਅਸੀਂ ਪੇਪਰ ਸ਼ੁਰੂਆਤ ਵਿੱਚ ਭਰੇ ਆ ਜਿਹੜੇ ਇਸ ਸਾਲ ਨਿਕਲੇ ਆ ਅਤੇ ਸਾਡਾ ਹੁਣ ਕੀ ਬਣੇਗਾ। ਸੋ ਪੇਪਰ ਜਿਹੜੇ ਆ ਜੀ ਸਭ ਦੇ ਨਿਕਲਦੇ ਆ, ਸਭ ਦਾ ਮਤਲਬ ਇਹ ਹੁੰਦਾ ਵੀ ਪੇਪਰ ਜਿੰਨੇ ਪੇਪਰ ਸਰਕਾਰ ਨੇ ਪਿਛਲੇ ਸਾਲ ਜਿਹੜੇ ਇਸ ਸਾਲ ਜਿਹੜੀ ਫਲੂਸੀ ਖੁੱਲ੍ਹੀ ਸੀ ਸ਼ੁਰੂਆਤ ਦੇ ਵਿੱਚ ਕੋਤਾ ਜਿਹੜਾ 70,000 ਸੀਗਾ ਉਹਦਾ, ਅਤੇ ਪੇਪਰ ਜਿਹੜਾ ਸੀਗਾ 2,00,000 ਤੋਂ ਵੱਧ ਭਰਿਆ ਗਿਆ ਸੀਗਾ। ਜਿਹੜਾ 70,000 ਜਿਹੜਾ ਬੰਦਾ ਸੀਗਾ ਜੀ ਉਹ ਸਾਰਾ ਦਾ ਸਾਰਾ ਇਕੱਲੇ ਇੰਡੀਆ ਤੋਂ ਨਹੀਂ ਮੰਗਾਉਣਾ ਸੀਗਾ, ਉਹਨਾਂ ਨੇ ਹੋਰ ਵੀ ਵਿੱਚ ਕੰਟਰੀਆਂ ਸ਼ਾਮਿਲ ਆ। ਸੋ ਇੱਦਾਂ ਹੁੰਦਾ ਵੀ ਇੰਡੀਆ ਦਾ ਕੋਤਾ ਕਿੰਨਾ ਆ, ਬਾਕੀ ਦੇਸ਼ਾਂ ਦਾ ਕਿੰਨਾ, ਟੋਟਲ ਜਿਹੜਾ 70,000 ਸੀਗਾ। ਅਤੇ ਜਿਹੜੀ ਹੁਣ ਸਰਕਾਰ ਨੇ ਕਿਹਾ ਵੀ 1,00,000 ਤੋਂ ਵੱਧ ਹੋਣਾ ਕੋਤਾ, ਅਤੇ ਇਸ ਵਾਰ ਬੰਦਿਆਂ ਦੀ ਉਮੀਦ ਜ਼ਿਆਦਾ ਪੇਪਰ ਜ਼ਿਆਦਾ ਨਿਕਲਣਗੇ। ਅਤੇ ਬਾਕੀ ਇੱਦਾਂ ਹੁੰਦਾ ਜਿਸ ਵਕਤ ਨਵੇਂ ਪੇਪਰ ਖੁੱਲ੍ਹਦੇ ਆ ਅਤੇ ਪੇਪਰ ਇੱਕਦਮ ਨਹੀਂ ਨਿਕਲਦੇ, 2-3 ਮਹੀਨੇ ਜਿਹੜੇ ਪੇਪਰ ਨਿਕਲਣ ਨੂੰ ਸਟਾਰਟ ਹੋਣ ਲੱਗਦੇ ਆ, ਉਸ ਤੋਂ ਬਾਅਦ ਇਨਫੋਰਮੇਸ਼ਨ ਜਿਹੜੀ ਆਉਣ ਲੱਗਦੀ ਹੈ। ਅਤੇ ਜਿਸ ਵਕਤ ਇਨਫੋਰਮੇਸ਼ਨ ਆਉਂਦੀ ਉਸ ਤੋਂ ਪਹਿਲਾਂ ਇਨਫੋਰਮੇਸ਼ਨ ਜਿਹੜੀ ਦੂਜੇ ਜਿਹੜੇ ਜਿਹੜੇ ਪੇਪਰ ਪਹਿਲਾਂ ਭਰੇ ਹੁੰਦੇ ਆ ਉਹਨਾਂ ਦੀਆਂ ਫਾਈਲਾਂ ਕਿਸੇ ਵੇਲੇ ਚੱਕੀਆਂ ਜਾਂਦੀਆਂ ਪਹਿਲਾਂ, ਅਤੇ ਉਹਨਾਂ ਦੇ ਕਮੈਂਟ ਜਿਹੜੇ ਪੇਪਰ ਸਾਨੂੰ ਅੱਗੇ ਵੀ ਕਮੈਂਟ ਆਏ ਆ ਆਪਣੇ ਵੀਰਾਂ ਦੇ, ਪਹਿਲਾਂ ਉਹਨਾਂ ਦੇ ਸਾਨੂੰ ਕਮੈਂਟ ਆਉਂਦੇ ਆ ਭਾਅ ਜੀ ਅਸੀਂ ਪੇਪਰ ਪੁਰਾਣੇ ਭਰੇ ਸੀ ਸਾਡੇ ਹੁਣ ਨਿਕਲੇ ਆ। ਸੋ ਸਾਡਾ ਕਹਿਣਾ ਹੈ ਜੀ ਵੀ ਘਬਰਾਓ ਨਾ ਜਿਹੜੇ ਵੀਰਾਂ ਨੇ ਆਪਣੇ ਪੇਪਰ ਭਰੇ ਆ, ਸੋ ਉਮੀਦ ਰੱਖੋ ਅਤੇ ਅਸੀਂ ਵੀ ਅਰਦਾਸ ਕਰਦੇ ਹਾਂ ਜਿਹੜੇ ਪੇਪਰ ਆਪਣੇ ਭਰੇ ਆ ਜਾਂ ਜਿਹਨਾਂ ਨੇ ਉਸ ਸਮੇਂ 'ਚ ਹੁਣ ਭਰਨੇ ਆ ਆਪਣੇ, ਵੀ ਉਹਨਾਂ ਦੇ ਪੇਪਰ ਨਿਕਲ ਆਉਣ। ਅਤੇ ਬਾਕੀ ਵੀਰੋ ਇੱਕ ਗੱਲ ਜ਼ਰੂਰ ਹੈ ਵੀ ਕੋਈ ਗਰੰਟੀ ਨਹੀਂ ਹੁੰਦੀ ਹੈਗੀ ਇਹਦੇ ਵਿੱਚ ਪੇਪਰ ਤੁਹਾਡੇ ਨਿਕਲਣ ਜਾਂ ਨਾ ਨਿਕਲਣ, ਸੋ ਇਸ ਕਰਕੇ ਤੁਸੀਂ ਪੈਸੇ ਲਾਉਣੇ ਆ। ਜੇ ਤੁਹਾਨੂੰ ਕੋਈ ਕਹਿ ਰਿਹਾ ਵੀ ਇਹਦੀ ਪੂਰੀ ਗਰੰਟੀ ਹੈ, ਕੋਈ ਏਜੰਟ ਕਹਿ ਰਿਹਾ ਵੀ ਤੁਹਾਨੂੰ ਪੂਰੀ ਗਰੰਟੀ ਤੁਹਾਡੇ ਪੇਪਰ ਨਿਕਲ ਜਾਣਗੇ, ਸੋ ਇੱਦਾਂ ਦੀ ਗੱਲ 'ਤੇ ਵਿਸ਼ਵਾਸ ਨਾ ਕਰੋ ਕਿਉਂਕਿ ਇਹਦੇ ਵਿੱਚ ਕੋਈ ਵੀ ਕਿਸੇ ਨੂੰ ਪਤਾ ਨਹੀਂ ਹੁੰਦਾ ਵੀ ਤੁਹਾਡੇ ਪੇਪਰ ਨਿਕਲਣੇ ਜਾਂ ਨਹੀਂ ਨਿਕਲਣੇ। ਸੋ ਪਿਛਲੇ ਸਾਲ ਜਿਹੜਾ ਇਸ ਸਾਲ ਵਾਲਾ 70,000 ਬੰਦਾ ਆਉਣਾ ਸੀਗਾ, ਪੇਪਰ 2,00,000 ਤੋਂ ਵੱਧ ਭਰੇ ਗਏ ਆ, ਸੋ ਉਹਨਾਂ ਵਿੱਚੋਂ ਹੁਣ ਕਿਸੇ ਦੇ ਨਿਕਲਦੇ ਪਏ ਆ ਕਿਸੇ ਦੇ ਨਹੀਂ ਨਿਕਲਦੇ ਪਏ, ਸੋ ਇਸ ਕਰਕੇ ਪੇਪਰ ਜਿਹੜੇ ਆ ਤੁਹਾਨੂੰ ਲੱਗਦਾ ਵੀ ਨਹੀਂ ਨਿਕਲਦੇ ਪਰ ਪੇਪਰ ਨਿਕਲਦੇ ਪਏ ਆ। ਇਸ ਤੋਂ ਬਾਅਦ ਵੀਰੋ ਗੱਲ ਕਰਦੇ ਹਾਂ ਜੀ ਆਪਾਂ ਅਗਲੀ ਅਪਡੇਟ ਦੀ, ਯੂਰਪ ਦੀ ਜਿਹੜੀ ਪਾਰਲੀਮੈਂਟ ਹੈ ਉਹਨਾਂ ਵੱਲੋਂ ਇੱਕ ਅੱਜ ਜੀ ਡੇ ਕਲੀਅਰ ਕੀਤੀ ਗਈ ਆ। ਉਹ ਕਹਿ ਰਹੇ ਵੀ ਜਿਹੜੀ ਰਸ਼ੀਆ ਜਿਹੜੀ ਇੱਕ ਸਟੇਟ ਹੈ ਜੀ ਇੱਕ ਟੈਰਿਸਟ ਸਟੇਟ, ਉਹਨਾਂ ਨੇ ਜਿਹੜਾ ਦੱਸਿਆ ਵੀ ਸਾਡੇ ਲਈ ਇੱਕ ਟੈਰਿਸਟ ਸਟੇਟ ਬਣ ਚੁੱਕੀ ਆ। ਅਤੇ ਜਿਹੜੀ ਪੁਰਾਣੀ ਪਾਰਟੀ ਹੈ ਮੂਵਮੈਂਟ ਚਿੰਕੋ ਸਟੈਲਾ ਇਟਲੀ ਦੀ ਆ, ਇਹਨਾਂ ਦਾ ਬਿਆਨ ਆ ਕਹਿ ਰਹੇ ਵੀ ਜਿਹੜੇ ਤੁਸੀਂ ਬਿਆਨ ਦੇ ਰਹੇ ਆ ਯੂਰਪ ਵਾਲੇ ਜਾਂ ਇਟਲੀ ਵਾਲੇ ਨਵੀਂ ਸਰਕਾਰ, ਇਹ ਜੇਕਰ ਇੱਦਾਂ ਦੇ ਬਿਆਨ ਤੁਸੀਂ ਦੇਵੋਗੇ ਤਾਂ ਕਦੀ ਵੀ ਦੁਨੀਆ 'ਚ ਜਿਹੜੀ ਸ਼ਾਂਤੀ ਨਹੀਂ ਬਣਨੀ। ਸੋ ਜੇ ਸ਼ਾਂਤੀ ਚਾਹੁੰਦੇ ਆ ਤਾਂ ਇੱਦਾਂ ਦੇ ਬਿਆਨ ਦੇ ਜਿਹੜੇ ਬੰਦ ਕਰਨੇ ਪੈਣੇ ਆ। ਇਸ ਤੋਂ ਬਾਅਦ ਜੇ ਗੱਲ ਕਰੀਏ ਅਗਲੀ ਅਪਡੇਟ ਦੀ, ਆਸਤੀ ਜਿਹੜਾ ਇਲਾਕਾ ਪੈਂਦਾ ਇਟਲੀ ਦੇ ਵਿੱਚ, ਇੱਥੇ ਅੱਜ ਇੱਕ ਪਿਓ ਨੇ ਆਪਣੇ ਹੀ ਮੁੰਡੇ ਨੂੰ ਜਿਹੜਾ ਆ ਚਾਕੂ ਮਾਰ ਮਾਰ ਕੇ ਮਾਰ ਦਿੱਤਾ। ਲੜਾਈ ਜਿਹੜੀ ਇੱਕ ਛੋਟੀ ਜਿਹੀ ਗਲਤ ਹੋਈ ਸੀ ਵੀ ਕੋਈ ਲੋਨ ਲਿਆ ਸੀਗਾ ਇਹਨਾਂ ਨੇ, ਅਤੇ ਆਪਸ ਦੇ ਵਿੱਚ ਬਹਿਸਬਾਜ਼ੀ ਹੋਣ ਲੱਗ ਪਈ ਵੀ ਲੋਨ ਪੇ ਕੌਣ ਕਰੇਗਾ। ਸੋ ਪੈਸਿਆਂ ਦੇ ਕਰਕੇ ਲੜਾਈ ਹੋਈ ਆ, ਲੜਾਈ ਜ਼ਿਆਦਾ ਵੱਧ ਗਈ ਜਿਹਦੇ ਕਰਕੇ ਪਿਓ ਨੇ ਆਪਣੇ ਮੁੰਡਿਆਂ ਦੇ ਆਪਣੇ ਹੀ ਮੁੰਡੇ ਨੂੰ ਜਿਹੜਾ ਮਾਰ ਦਿੱਤਾ। ਇਸ ਤੋਂ ਬਾਅਦ ਵੀਰੋ ਅੱਜ ਆਸਤੀ ਹੀ ਇਲਾਕੇ ਦੇ ਵਿੱਚ ਇੱਕ ਡਰਾਈਵਰ ਨੂੰ ਰੋਕਿਆ ਗਿਆ, ਅਤੇ ਜਿਹੜਾ ਡਰਾਈਵਰ ਸੀਗਾ ਜੀ ਇਹ ਇੱਕ ਫਰਾਰੀ ਜਿਹੜੀ F430 ਜਿਹੜਾ ਮਾਡਲ ਆ ਉਹ ਚਲਾ ਰਿਹਾ ਸੀਗਾ, ਜਿਹਦਾ ਤਕਰੀਬਨ 2,00,000 ਤੋਂ ਵੱਧ ਰੇਟ ਚੱਲਦਾ ਪਿਆ ਇਸ ਵਕਤ। ਪਰ ਜਿਹੜੀ ਇਹ ਗੱਡੀ ਸੀਗੀ ਇਹ ਗੱਡੀ ਅਸਲੀ ਫਰਾਰੀ ਨਹੀਂ ਸੀਗੀ, ਇਹ ਨਕਲੀ ਫਰਾਰੀ ਬਣਾਈ ਹੋਈ ਸੀ ਉਹਨੇ। ਬੇਸਿਕਲੀ ਅੰਦਰ ਜਿਹੜੀ ਕਾਰ ਸੀਗੀ ਜੀ ਇੱਕ ਟੋਇਟਾ ਕਾਰ ਸੀਗੀ, ਅਤੇ ਟੋਇਟਾ ਨੂੰ ਇਸ ਬੰਦੇ ਨੇ ਮੋਡੀਫਾਈ ਕਰ ਦਿੱਤਾ, ਜਿਹੜੀ ਕਿ ਬਿਲਕੁਲ ਫਰਾਰੀ ਜਿਹੜੀ ਹੈ ਲਾਲ ਰੰਗ ਦੀ ਲੱਗਣ ਡਈ ਸੀ। ਅਤੇ ਪੁਲਿਸ ਨੇ ਅਚਾਨਕ ਕੰਟਰੋਲ ਕਰਨ ਦੇ ਵਾਸਤੇ ਨੋਰਮਲੀ ਰੋਕਿਆ, ਪਰ ਉਹਨਾਂ ਨੂੰ ਸ਼ੱਕ ਪੈ ਗਈ ਵੀ ਜਿਹੜੀ ਗੱਡੀ ਹੈ ਜੀ ਇਹ ਫਰਾਰੀ ਨਹੀਂ ਹੈਗੀ, ਇਹ ਗੱਡੀ ਕੋਈ ਹੋਰ ਹੈ। ਇਸ ਵਕਤ ਉਹਦੇ ਕਾਗਜ਼ ਪੱਤਰ ਕਢਾਏ, ਪੁਲਿਸ ਨੇ ਪਤਾ ਲੱਗਾ ਵੀ ਇਹ ਟੋਇਟਾ ਦੀ MR ਕੂਪ ਜਿਹੜੀ ਕਾਰ ਆ। ਪਰ ਜਿਹੜੇ ਇਹਨੇ ਉੱਤੇ ਚੀਜ਼ਾਂ ਲਗਾਈਆਂ ਹੋਈਆਂ ਸੀਗੀਆਂ ਜੀ ਇੱਕ
ਹੁਣ ਇਹਦੇ ਉੱਤੇ ਜਿਹੜੇ ਆ ਜੀ ਪੁਲਿਸ ਨੇ ਕੇਸ ਦਰਜ ਕੀਤਾ ਆ ਵੀ ਇਹਨੇ ਜਿਹੜੀ ਆ ਫੇਕ ਕੰਮ ਕੀਤਾ ਆ, ਮਾਡਲ ਕਾਰ ਦਾ ਹੋ ਰਿਹਾ ਅਤੇ ਉਹਨੂੰ ਮੋਡੀਫਾਈ ਕਰਾ ਕੇ ਗੱਡੀ ਹੋਰ ਬਣਾਤੀ। ਇਸ ਤੋਂ ਬਾਅਦ ਚੱਲਦੇ ਹਾਂ ਜੀ ਅਗਲੀ ਅਪਡੇਟ ਦੇ ਵੱਲ, ਮੌਸਮ ਦੀ ਗੱਲ ਕਰੀਏ। ਇਟਲੀ ਵਿੱਚ ਜਿਹੜਾ ਮੌਸਮ ਆ ਅਗਲੇ ਜਿਹੜੇ ਘੰਟੇ ਆ ਉਹ ਖਰਾਬ ਰਹਿਣ ਵਾਲੇ ਆ ਕਾਫ਼ੀ, ਅਤੇ ਇਟਲੀ ਦੇ ਵਿੱਚ ਕਈ ਇਲਾਕਿਆਂ ਵਿੱਚ ਕਾਫ਼ੀ ਤੇਜ਼ ਬਾਰਿਸ਼ ਹੋਣ ਵਾਲੀ ਹੈ ਅਤੇ ਕਈ ਇਲਾਕਿਆਂ ਵਿੱਚ ਬਰਫ਼ਬਾਰੀ ਜਿਹੜੀ ਹੋਣੀ ਆ, ਅਤੇ ਇਹ ਜਿਹੜੇ ਬਾਰਿਸ਼ ਹੈ ਕੱਲ੍ਹ ਨੂੰ ਕਾਫ਼ੀ ਜ਼ਿਆਦਾ ਆ ਅਤੇ ਕਈ ਇਲਾਕਿਆਂ ਦੇ ਵਿੱਚ ਹੜ੍ਹ ਆਉਣ ਦੀ ਸੰਭਾਵਨਾ ਵੀ ਜਿਹੜੀ ਹੈ ਕੱਲ੍ਹ ਨੂੰ ਅਲਰਟ ਜਾਰੀ ਆ। ਮੇਨ ਜਿਹੜਾ ਰਿਸਕ ਆ ਇਹ ਲਾਤਸੀਓ ਸਟੇਟ ਦੇ ਵਿੱਚ ਆ, ਇਸ ਤੋਂ ਇਲਾਵਾ ਸਰਦੇਨੀਆ ਅਤੇ ਤੁਸਕਾਨਾ ਦੇ ਵਿੱਚ। ਬਾਕੀ ਨੌਰਥ ਇਟਲੀ ਦੀ ਗੱਲ ਕਰੀਏ ਤਾਂ ਠੰਡੀਆਂ ਹਵਾਵਾਂ ਜਿਹੜੀਆਂ ਆ ਇਹ ਜ਼ਿਆਦਾ ਤੇਜ਼ ਹੋਣੀਆਂ ਕੱਲ੍ਹ ਤੋਂ, ਜਿਹਦੇ ਨਾਲ ਟੈਂਪਰੇਚਰ ਜਿਹੜਾ ਜੀ ਹੁਣ ਹੋਰ ਡਾਊਨ ਜਾਣਾ ਆ, ਅਤੇ ਇਹ ਜਿਹੜਾ ਵੀਕਐਂਡ ਆਉਣ ਵਾਲਾ ਆ ਇਸ ਵੀਕਐਂਡ ਦੇ ਵਿੱਚ ਮੌਸਮ ਖਰਾਬ ਰਹਿਣ ਵਾਲਾ 25-26 ਨਵੰਬਰ ਦੇ ਵਿੱਚ, ਅਤੇ ਪੂਲੀਆ ਕਲਾਬਰੀਆ ਕੰਪਾਨੀਆਂ ਬਾਜ਼ਿਲਿਕਾ ਅਤੇ ਸਿਸ਼ੀਲੀਆ ਇਹਨਾਂ ਇਲਾਕਿਆਂ ਵਿੱਚ ਜਿਹੜਾ ਆ ਮੌਸਮ ਖਰਾਬ ਰਹਿਣ ਵਾਲਾ ਜ਼ਿਆਦਾ, ਅਤੇ ਹੜ੍ਹ ਆਉਣ ਦੀ ਸੰਭਾਵਨਾ ਜਾਂ ਜ਼ਿਆਦਾ ਪਾਣੀ ਆਉਣ ਦੀ ਸੰਭਾਵਨਾ ਬਣੀ ਹੋਈ ਹੈ, ਸੋ ਇਹਨਾਂ ਵਾਸਤੇ ਅਲਰਟ ਜਾਰੀ ਹੈ ਇਸ ਹਫ਼ਤੇ। ਇਸ ਤੋਂ ਇਲਾਵਾ ਜੀ ਟਰਕੀ ਦੇ ਵਿੱਚ ਅੱਜ ਬਹੁਤ ਤਕੜਾ ਜਿਹੜਾ ਭੂਚਾਲ ਦੇ ਝਟਕੇ ਲੱਗੇ ਆ। ਅੱਜ ਟਰਕੀ ਦੇ ਵਿੱਚ 6.1 ਮੈਗਨੀਟਿਊਡ ਦਾ ਭੂਚਾਲ ਆਇਆ ਜੀ। ਇਟਲੀ ਦੇ ਵਿੱਚ ਅੱਜ ਦੁਪਹਿਰ ਦੇ 2:08 ਦਾ ਟਾਈਮ ਸੀਗਾ, ਅਤੇ ਭੂਚਾਲ ਦਾ ਝਟਕਾ ਇੰਨਾ ਜ਼ਿਆਦਾ ਤਕੜਾ ਸੀਗਾ ਜੀ, ਜਿਹਦੇ ਨਾਲ ਕਾਫ਼ੀ ਸੀਰੀਅਸ ਡੈਮੇਜ ਇਹ ਕੀਤਾ ਇਹਨੇ, ਜਿਹੜੇ ਬਿਜਲੀ ਜਿਹੜੇ ਸੀਗੇ ਕਈ ਇਲਾਕਿਆਂ 'ਚ ਕਨੈਕਸ਼ਨ ਜਿਹੜੇ ਟੁੱਟ ਗਏ ਉਹਨਾਂ ਦੇ, ਅਤੇ ਕਾਫ਼ੀ ਔਫਿਸ ਜਿਹੜੇ ਕਿ ਟੁੱਟ ਚੁੱਕੇ ਆ, ਕਾਫ਼ੀ ਬਿਲਡਿੰਗਾਂ ਢਹਿ ਗਈਆਂ ਆ, ਅਤੇ ਇਸ ਤੋਂ ਇਲਾਵਾ ਦੱਸਿਆ ਜਾ ਰਿਹਾ ਜੀ ਵੀ ਕਈ ਬੰਦਿਆਂ ਦੇ ਸੱਟਾਂ ਲੱਗੀਆਂ ਇਹਦੇ ਵਿੱਚ, 37-38 ਬੰਦੇ ਐਸੇ ਆ ਉਸ ਇਲਾਕੇ ਦੇ ਜਿਸ 'ਚ ਭੂਚਾਲ ਆਇਆ ਇਹ, ਉਹਨਾਂ ਦੇ ਕਾਫ਼ੀ ਜ਼ਿਆਦਾ ਸੱਟਾਂ ਲੱਗੀਆਂ। ਪਰ ਬਚਾਅ ਹੋ ਗਿਆ ਵੀ ਜ਼ਿਆਦਾ ਜਿਹੜੀ ਕੋਈ ਮੌਤ ਦਾ ਜਿਹੜਾ ਨੁਕਸਾਨ ਜਿਹੜਾ ਲੋਕਾਂ ਦਾ ਨਹੀਂ ਹੋਇਆ, ਜਿੱਦਾਂ ਕਿ ਪਹਿਲਾਂ ਇੰਡੋਨੇਸ਼ੀਆ 'ਚ ਹੋ ਕੇ ਹਟਿਆ, ਅਤੇ ਪਿਛਲੇ ਕੁਝ ਦਿਨਾਂ ਤੋਂ ਜਿਹੜੀ ਤੁਹਾਨੂੰ ਖਬਰਾਂ ਦੱਸ ਰਹੇ ਹਾਂ ਆਪਾਂ, ਦੁਨੀਆ ਦੇ ਵੱਖਰੇ ਵੱਖਰੇ ਇਲਾਕਿਆਂ ਦੇ ਵਿੱਚ ਭੂਚਾਲ ਜਿਹੜੇ ਆ ਕਿ ਕਾਫ਼ੀ ਜ਼ਿਆਦਾ ਆ ਰਹੇ ਆ, ਅਤੇ ਉਮੀਦ ਕਰਦੇ ਹਾਂ ਵੀ ਕਿਤੇ ਵੀ ਜਿਹੜੇ ਭੂਚਾਲ ਆ ਨਾ ਆਉਣ। ਪਹਿਲਾਂ ਇਟਲੀ ਵਿੱਚ ਵੀ ਆਏ ਆ ਕਈ, ਇਸ ਤੋਂ ਬਾਅਦ ਹੁਣ ਇੰਡੋਨੇਸ਼ੀਆ ਵਿੱਚ ਜਿਹੜਾ ਬਹੁਤ ਵੱਡਾ ਭੂਚਾਲ ਆਇਆ ਪਰਸੋਂ, ਜਿਹਦੇ ਨਾਲ 200 ਤੋਂ ਵੱਧ 300 ਬੰਦਾ ਮਰ ਗਿਆ ਆ, ਅਤੇ ਅੱਜ ਹੁਣ ਜਿਹੜਾ ਟਰਕੀ ਵਿੱਚ ਭੂਚਾਲ ਦਾ 6.1 ਦਾ ਝਟਕਾ ਲੱਗਾ। ਇਸ ਤੋਂ ਬਾਅਦ ਜੀ ਬ੍ਰੇਗਜ਼ਿਟ ਬਾਰੇ ਪੁੱਛ ਰਹੇ ਸੀਗੇ ਆਪਣੇ ਇੱਕ ਵੀਰ, ਜਿਹੜੇ ਕਿ ਸਾਨੂੰ ਕਮੈਂਟ ਕਰ ਰਹੇ ਸੀਗੇ। ਸੋ ਬ੍ਰੇਗਜ਼ਿਟ ਬਾਰੇ ਇਨਫੋਰਮੇਸ਼ਨ ਜਿਹੜੀ ਆ ਜੀ ਕੋਈ ਹੈ ਨਹੀਂ ਗੀ, ਬ੍ਰੇਗਜ਼ਿਟ ਜਿਹੜਾ ਸੀਗਾ ਉਹ ਹੋ ਚੁੱਕਾ ਆ, ਅਤੇ ਹੁਣ ਤਾਂ ਫਿਲਹਾਲ ਉਹਦੇ ਵਾਸਤੇ ਕੋਈ ਨਵੀਂ ਅਪਡੇਟ ਜਿਹੜੀ ਨਹੀਂ ਹੈਗੀ, ਕਿ ਜੇ ਤੁਸੀਂ ਜਾਣਾ ਚਾਹੁੰਦੇ ਯੂਕੇ ਤੁਸੀਂ ਜਾ ਸਕਦੇ ਹੋ, ਕੋਈ ਐਸੀ ਪ੍ਰੋਬਲਮ ਨਹੀਂ ਹੈਗੀ। ਸੋ ਬਾਕੀ ਵੀਰ ਉਹ ਹੈਗੀਆਂ ਆਪਣੀਆਂ ਜਿਹੜੀਆਂ ਕੁਝ ਨਵੀਆਂ ਖਬਰਾਂ, ਅਤੇ ਮਿਲਦੇ ਹਾਂ ਜੀ ਕੱਲ੍ਹ ਦੀਆਂ ਖਬਰਾਂ ਦੇ ਨਾਲ। ਆਪਣੇ ਤਾਂ ਆਪਣੇ ਪਰਿਵਾਰ ਦਾ ਖਿਆਲ ਰੱਖਿਓ, ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈ ਅਤੇ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ, ਅਤੇ ਸਾਡੇ ਵਾਸਤੇ ਕਾਫ਼ੀ ਇੰਪੋਰਟੈਂਟ ਹੈ ਤੁਹਾਡੀ ਲਾਈਕ, ਅਤੇ ਜਿੰਨੇ ਵੀ ਆਪਣੇ ਕਮੈਂਟ ਕਰਦੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਅਸੀਂ ਸਭ ਦੇ ਕਮੈਂਟ ਪੜ੍ਹਦੇ ਹਾਂ। ਸਾਨੂੰ ਉਮੀਦ ਅਸੀਂ ਚੈਨਲ ਦੀ ਸਪੋਰਟ ਕਰਦੇ ਰਹਾਂਗੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ। ਸੋ ਸਭ ਦਾ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਸੁਣਨ ਦੇ ਵਾਸਤੇ, ਮਿਲਦੇ ਹਾਂ ਕੱਲ੍ਹ ਦੀ ਖਬਰਾਂ ਨਾਲ ਅਗਲੀ ਅਪਡੇਟ ਦੇ ਵਿੱਚ।